ਜੱਟਾਂ ਦਾ ਲਾਣਾ ਉਦੋਂ ਤੱਕ ਹੀ ਰਿਸ਼ਤਿਆਂ 'ਚ ਬੱਝਿਆ ਰਹਿੰਦਾ ਜਦੋਂ ਤੱਕ ਲਾਣੇਦਾਰ ਦੇ ਸਾਹ ਚੱਲਦੇ ਨੇ। ਉਹਦੇ ਸਿਵੇ ਦਾ ਸੇਕ ਮੱਠਾ ਪੈਣ ਤੋਂ ਪਹਿਲਾਂ ਹੀ ਰਿਸ਼ਤਿਆਂ ਤੇ ਜਾਇਦਾਦਾਂ 'ਚ ਵੰਡੀਆਂ ਪੈਣ ਲੱਗ ਜਾਂਦੀਆਂ ਨੇ। ਤੂੰ ਸਰਦਾਰ ਸਾਹਿਬ ਦੀ ਗਲਤੀ ਹੈ, ਪੁੱਤ ਹੋਣ ਦਾ ਹੱਕ ਨਾ ਜਤਾ। ਜਿੰਨਾ ਚਿਰ ਰੰਧਾਵੇ ਇਸ ਗਲਤੀ ਨੂੰ ਆਪਣੇ ਸਿਰ ਦਾ ਸਿਹਰਾ ਨਹੀਂ ਮੰਨ ਲੈਂਦੇ, ਉਹਨਾਂ ਚਿਰ ਬਾਜ ਦੀ ਅਣਖ ਦਾ ਸੇਕ ਇਸ ਹਵੇਲੀ ਨੂੰ ਚੱਲਣਾ ਹੀ ਪੈਣਾ ਹੈ। ਰੰਧਾਵਾ ਖਾਨਦਾਨ ਸਿਰਫ ਆਪਣੀ ਜਾਇਦਾਦ ਕਰਕੇ ਨਹੀਂ ਜਾਣਿਆ ਜਾਂਦਾ। ਵਡੇਰਿਆਂ ਦੀ ਥਾਂ ਦੀ ਹੱਦ ਤੋਂ ਉਸ ਪਾਸੇ ਜਿੰਨੀ ਵੀ ਜ਼ਮੀਨ ਹੈ ਇਹਦੇ ਨਾਂ ਲਵਾ ਦਿਓ, ਪਰ ਇਹਨੂੰ ਕਹਿ ਦਿਓ ਵੱਟ ਦੇ ਇਸ ਪਾਸੇ ਨਾ ਹੀ ਕਦੇ ਇਹਦਾ ਨਾ ਹੋ ਸਕਦਾ ਹੈ ਨਾ ਹੀ ਥਾਂ। ਕੱਲੇ ਚ ਹੀ ਗੁੱਟ ਫੜਨ ਜੋਗਾ ਜਾਂ ਆ ਕੇ ਮੇਰੇ ਮਾਪਿਆਂ ਨਾਲ ਗੱਲ ਵੀ ਕਰੇਗਾ? ਬਾਪੂ ਹੱਸ ਕੇ ਹਾਂ ਕਰ ਦੂ ਤੇਰੇ ਖਾਨਦਾਨ ਦਾ ਨਾਮ ਸੁਣ ਕੇ। ਮੈਨੂੰ ਤੇਰੇ ਸਰਦਾਰ ਦਾ ਅਹਿਸਾਨ ਨਹੀਂ ਚਾਹੀਦਾ, ਜੋ ਵੀ ਕਰੇ ਮੈਨੂੰ ਆਪਣਾ ਮੰਨ ਕੇ ਕਰੇ, ਭਾਵੇਂ ਦੋ ਬੁੱਕ ਮਿੱਟੀ ਦੇ ਦੇ ਦੇ, ਮੇਰਾ ਵੀ ਚੱਕ ਚ ਸੀਰ ਪੈ ਜੂ। ਜੱਟ ਤੇ ਜ਼ਮੀਨ ਦਾ ਵੈਰ ਤਾਂ ਤੂੰ ਆਪਣੇ ਪੁੱਤਾਂ ਚ ਪਾ ਗਿਆ, ਹੁਣ ਜਿੰਨਾ ਨੀ ਪਿੱਛੇ ਲੜਾਊਂਗਾ ਤੇਰੇ ਪੁੱਤਾਂ ਨੂੰ। ਮੇਰੀ ਥਾਂ ਤੇ ਰੂਪੀ ਜੱਸੇ ਦੇ ਸਾਹਮਣੇ ਖੜ ਗਈ, ਹੁਣ ਜਦ ਵੀ ਉਹਦੇ ਨਾਲ ਅੱਖ ਮਿਲਾਓ ਉਹਨੂੰ ਮੇਰਾ ਹੀ ਸੇਕ ਲੱਗੂ। ਤੁਸੀਂ ਜੱਸੇ ਦੀ ਪਸੰਦ ਹੋ, ਜਦ ਤੱਕ ਜੱਸਾ ਤੁਹਾਡੀ ਪਸੰਦ ਨਹੀਂ ਬਣ ਜਾਂਦਾ ਇਹ ਵਿੱਤ ਬੜੀ ਰਹੂਗੀ। ਜੇ ਮੇਰੇ ਤੋਂ ਤੈਨੂੰ ਕਿਸੇ ਨੇ ਖੋਣ ਦੀ ਕੋਸ਼ਿਸ਼ ਕੀਤੀ ਨਾ ਮੈਂ ਮਾਰ ਦੂੰ ਜਾਂ ਮਰ ਜੂ। ਦਿਓ ਰਾਏ ਸੀ ਆਪਣੇ ਭਰਜਾਈ ਨੂੰ ਮਿਲਣ, ਕੋਈ ਪੁਰਾਣੀ ਖਿਚੜੀ ਰਿੰਨੀ ਬੈਠੇ ਨੇ ਭਤੀਜ ਜਿਹੜੀ ਹੁਣ ਖਾਣ ਨੂੰ ਫਿਰਦੇ ਨੇ। ਇਸ ਹਵੇਲੀ ਦੀ ਲੱਤ ਨੂੰ ਲੋਕੀ ਤਰਸਦੇ ਨੇ ਤੇ ਤੂੰ ਸ਼ਰੀਕ ਦੀ ਝੂਠ ਮੇਰੇ ਮੂੰਹ ਨੂੰ ਲਾ ਦੀ। ਪਹਿਲਾਂ ਤਾਂ ਮੇਰਾ ਤੇਰੇ ਨਾਲ ਹੋਣ ਦਾ ਰੌਲਾ ਸੀ ਜੱਸਿਆ, ਪਰ ਤੂੰ ਵਿਚਾਲੇ ਲਹੂ ਦੀ ਲੀਕ ਖਿੱਚ ਕੇ ਸਾਡੇ ਦੋਹਾਂ ਚੋਂ ਇੱਕ ਦਾ ਜਿਉਂਦਾ ਰਹਿਣਾ ਤੈਅ ਕਰਤਾ। ਜੇ ਅਸਲ ਪਿਓ ਦਾ ਨਾ ਤਾਂ ਇਹਨਾਂ ਨੂੰ ਕਹਿ ਛੱਡਣ। ਮੈਂ ਕਿਹੜੇ ਪਿਓ ਦਾ ਪੁੱਤ, ਆਪਣੀ ਮਾਂ ਨੂੰ ਜਾ ਕੇ ਪੁੱਛ, ਉਹ ਦੱਸੂਗੀ ਤਸੱਲੀ ਨਾਲ। ਜਦੋਂ ਵੀ ਇਹ ਕਹਾਣੀ ਛਿੜੀ ਹੈ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਗਈ ਹੈ। ਕੁਛ ਨਹੀਂ ਰੱਖਿਆ ਸ਼ਰੀਕੇ ਬਾਜ਼ੀ 'ਚ, ਖਾਨਦਾਨ ਦੇ ਇੱਕ ਵੀ ਬੰਦੇ ਦੇ ਦਿਲ 'ਚ ਘਰ ਕਰ ਜਾਏ ਤਾਂ ਪੁਸ਼ਤਾਂ ਗਾਲ ਦਿੰਦੀ ਹੈ। ਮੈਨੂੰ ਕਹਿੰਦੀ ਲਹੂ ਹੈ ਦੁਨੀਆ, ਮੈਂ ਬੜੇ ਹੀ ਰੰਗ ਵਿਖਾਵਾਂ, ਕਦੇ ਕਦੇ ਮੈਂ ਪਾਣੀ ਬਣ ਜਾਂ, ਕਦੇ ਬੂੰਦ ਬੂੰਦ ਮੁੱਲ ਪਾਵਾਂ।